हाँ जी, सत श्री अकाल जी सारे नूं। नवे ब्लॉग दे विच लास्ट ब्लॉग अपना मोंट्री वाला एंड हो गया सी। जिन्हां ने देखा वे भी बजुर्गों का फर्नीचर डिलीवर किया, फिर आपां मोंट्रियल चल गए सी, जाना घरे सीगा। जिन्हां ने नहीं देखा पहला वो देखो, फिर थोड़ा स्वाद बजू पूरा। हुण हैगा जी मोंट्रियल, खाली ट्रेलर ड्रॉप करना, भरिया चक के वर्जीनिया रिजवे जाना। उत्थे एक पाकिस्तान भरा नाल भी मिलावांगे तुहानूं जे मौका बणिया, उहदी भी गल्लबात करावांगे भाई नाल। ਤੇ ਹੁਣ ਆਪਾਂ ਟ੍ਰੇਲਰ ਚੱਕਣਾ ਇਥੋਂ ਭਰਿਆ ਹੋਇਆ, ਤੇ ਪਹਿਲਾਂ ਉਹ ਚੱਕ ਲਈਏ। लो जी ट्रेलर चक लिया अपना। वेट हैगा जिहड़ा हैगा कंच दीआं बोतलां ने, वेट बहुत ज़्यादा आ, मतलब पूरा सूरा वेट अपने कोले। आ पिप्पल खड़ा देख लो, मोंट्रियली पिक पिप्पल। आ ओह कंपनियां जिथे जी मेरे ओनर ने 7 साल 5 साल काम किया वर्ल्ड वाइड करियर लिमिटेड। फिर तो बाई ने आपदी कंपनी खोल ली सी, हुण मैं काम कर रहा, कल नूं शायद मैं आपदी खोल। चलो कोई गल नीता, साफ रहने तो सब कुछ हो जाता बाबे। तो पेपर चक लिया अपना, ट्रेलर चैक कर लिया सारा, है ना। तो की कुछ है किदा का जीना मगर लोड़ किमें का सची मिची बोटल है, क्योंकि पुलिस वाले पूछ लेंगे और वीडियो मैं ऑलरेडी बनाती शायद पैगी हो बॉर्डर किमें क्रॉस करना की सवाल होंगे। तो हूँ आप चलते हैं स्केल करावे राह चो, देखते हैं किन्ने घंटे ड्राइव अच्छ पहुँच सकेंगे कि ना, कल पहुँचा। नाल नाल जुड़े रहो, तो पेपर चैक कर ला मैं, फिर कर दें गलबात। आ ट्रिप इतने डन कर दी, आ नहीं मतलब लास्ट ट्रिप से डन करिए, नवी स्टार्ट की। अरे साडा हिसाब किताब होंदा सारा, असीं किन्ने किलोमीटर चलते हैं, कितों तेल पवाया, कितने ड्रॉप, कितने पिकअप, कितने टैक्स भरी, कितने टोल भरिया। वैसे तो कंपनी दे दिंदी पर रिकॉर्ड रखना पैंदा सानूं, है ना, आपके लिए भी कंपनी लिए भी सारा कुछ। तो साडा रिकॉर्ड आ ट्रिप अनवैल्प बनता, ये मगर देखो की लिखा है, वीडियो बनाईया से वो लिखे ने वो टाइटल च लिखे सी। चलो मित्रों अज आप हुण स्केल करावांगे कॉर्नवाल तो, ते राह च आपां 1000 आइलैंड जिहड़ा हैगा बॉर्डर वो टप्पणा, है ना। तो देखते हैं की बनता, किड्डी क ट्रिप आ, नाल तुसीं स्क्रीनशॉट देख लो, एड्डी ट्रिप होगी हजे मैं देखनी है पर। ठीक है जी, तो हुण आपां चलते हैं, इदा ही चलते हैं। कहना गेड़े ऐतकी बड़े हो गए, ऐतकी तुहानू दसांगे आ ट्रिप के एंड दसूंगा भी मैनू 5 दिनों की कमाई किन्नी पैंदी, है ना, जे ट्रक वधिया चलता। 2000 डॉलर बनता हफ्ते का, जां 1200 दा, 1000 जां 400 300, ये देखना जी। तो जिहड़ा बड़े वीर पुछदे ने किन्ने घंटे के किन्ने पैसे कमा लैंदे हो, वह मैं वीडियो बनाई हुई वैसे। तो चलो जी फिर हुण आपां चलीए। ओके जी, लो भाई जी स्केल करा ली आप, वेट अपना बिल्कुल सही आ, 400-500 पाउंड की फर्क आ, बड़ा नहीं। सो ये मेक श्योर करना सीगा, क्योंकि जो कई बार ना कराइए ना डर ही लगी जाता स्केल में, देख डर ही लगी जाता भी अच्छ फटन गए अपन, अच्छ फटन गए अपन, अच्छ फटन गए फटन पाँव ना बेचारे। ये होंगे जी, फिर हम निश्चिंत जो होकर बह जाऊँ मैं। तो अपने को एम टी ग्लास बॉटल ने जी, सही आ, लोड आप चैक कर लिया एक बार, सारा कुछ देख लिया। तो हम आप चलना 401 फटना, 401 तो बाद बॉर्डर क्रॉस करना। तो जो स्केलों स्कूलों के पैसे होंगे ये किरां तो आप पे करते हैं, बहुते कंपनियां कार्ड भी दे दें पर सानू आप करना पैंदा, बाद च कंपनी पे कर दिंदी हुंदी आ। तो बाकी हुण चलते हैं जी, आप लेट हो ही जाने, तो फिर बाट बहुत लगनी अपनी, अज नहीं पहुँचा जाना। लो भी दोस्तों भैनों भरावो तो बजुर्गो, आप 401 तो एग्जिट लै लिया जी, आप बॉर्डर क्रॉस कर लगे हैं। ठीक है जी, ये हाईवे जाता 137 आई थिंक, तो 612-13 नंबर एग्जिट जिन्ना भी है गया। ये जाता जी अलगजेंड्रा वे 1000 आइलैंड वाला, जरा 1000 आइलैंड सुनया हो किसी ने, बड़ा ही सोहना। सोनू पुल दिखाने मूहे पुल आऊ, बड़ा ही सोहना यार।
ਤੇ ਗੱਲਬਾਤ ਵੱਖਰੀ ਹੈ ਬਾਈ, ਬੜਾ ਨਜ਼ਾਰਾ ਆਉਂਦਾ ਯਾਰ ਪੁਲ ਤੋਂ ਟੱਪਣ ਦਾ ਨਾ। ਇੱਥੇ ਜੇ ਕਿਸੇ ਕੋਈ ਪਤਾ ਹੋਵੇ ਨਾ ਵੀ ਇੱਥੇ ਲੋਕ ਜਿੱਦਾਂ ਵਿਜਿਟ ਕਰਨ ਲਈ ਬਹੁਤ ਸੋਹਣਾ ਪਲੇਸ ਹੈ, ਇੱਥੇ ਬਣੇ ਹੋਏ ਨੇ ਝੋਪੜੀਆਂ ਜਿਹੀਆਂ, ਰਾਤ ਨੂੰ ਘਰਾਂ 'ਚ ਰਹਿਣਾ ਹੋਵੇ ਘੈਂਟ ਕੰਮ ਮਤਲਬ ਕੁੱਲ ਮਿਲਾ ਕੇ। ਅਤੇ ਹੁਣ ਤੁਹਾਨੂੰ ਟਪਾਉਂਦੇ ਹਾਂ ਆਪਾਂ ਮੂਹਰੇ, ਪਹਿਲਾਂ ਟੋਲ ਆਊਗਾ, ਸੋ ਪਹਿਲਾਂ ਆਪਾਂ ਟੋਲ ਕ੍ਰੋਸ ਕਰਾਂਗੇ ਜੀ, ਫਿਰ ਆਪਾਂ ਕਰਾਂਗੇ ਜਿਵੇਂ ਹਾਂ ਟੋਲ ਆ ਗਿਆ, ਇਹ ਟੋਲ ਕ੍ਰੋਸ ਕਰਨਾ ਆਪਾਂ। ਟੋਲ 'ਤੇ ਆਪਣੇ ਸਿਸਟਮ ਲੱਗਿਆ ਹੋਇਆ, ਆਟੋਮੈਟਿਕ ਹੀ ਪੇ ਹੋ ਜੂਗਾ ਅਤੇ ਆਪਾਂ ਨੂੰ ਪੈਸੇ ਦੇਣ ਦੀ ਲੋੜ ਨਹੀਂ। ਅਤੇ ਆਪਾਂ ਲਾਈਨ 'ਚ ਖੜ੍ਹੇ ਹਾਂ ਜੀ, ਹੁਣ ਬਸ ਹੁਣ ਆਪਾਂ ਅੱਗੇ ਮੂਵ ਕਰਾਂਗੇ ਅਤੇ ਉਹ ਤੋਂ ਬਾਅਦ ਅੱਗੇ ਪੁਲ ਆ ਜਾਣਾ। ਸੋ ਲਓ ਜੀ, ਹੁਣ ਤੁਹਾਨੂੰ ਦਿਖਾਉਣ ਲੱਗਿਆ ਟਕਾਕਾ ਜੀ ਬਾਹਲਾ ਇੱਧਰ ਆ ਗਿਆ ਸੀ, ਇਹ ਹੌਲੀ ਨਹੀਂ ਚਲਾਉਂਦੇ ਨਾ, ਉੱਧਰੋਂ ਸਪੀਡ 25 ਦੀ ਆ ਉੱਧਰੋਂ ਆਉਣ ਵਾਲੀ, 50-60 'ਤੇ ਹੋ। ਲਓ ਜੀ ਇਹ ਜਾਂਦੀ ਹੈ ਜੀ ਜੰਨਤ ਦੀ ਪੌੜੀ, ਇਹ ਪੁਲ ਆ ਜੀ ਉਹ। ਥੋੜ੍ਹਾ ਜਿਹਾ ਕੈਮਰਾ ਹਲਦਾ ਐਡਜਸਟ ਕਰ ਲਿਓ ਜੱਟੋ, ਆਹ ਬਾਈ ਪੁਲ ਨਾ ਆਹਾ, ਇਹ ਤਾਂ ਚੜ੍ਹ ਕੇ ਉੱਚਾ ਤਾਂ ਬਾਹਲਾ ਪਤੰਦਰ ਦਾ ਡਰ ਜਿਹਾ ਤਾਂ ਲੱਗਦਾ, ਪਰ ਇਹਦੇ ਆਸੇ ਪਾਸੇ ਨਜ਼ਾਰਾ ਬੜਾ ਸੋਹਣਾ, ਪਾਣੀ ਹੈ ਥੱਲੇ, ਥੱਲੇ ਬਣੇ ਹੋਏ ਨੇ ਰਹਿਣ ਵਾਲੇ ਘਰ ਜੇ ਪਾਣੀ ਜੇ ਦੇ ਵਿੱਚ, ਹੈ ਨਾ, ਲੋਕ ਜਿੱਦਾਂ ਵਿਜਿਟ ਕਰਨ ਲਈ, ਬਹੁਤ ਸੋਹਣਾ ਟੂਰਿਸਟ ਪਲੇਸ ਆ ਇਹ। ਇਹਦੇ ਬਾਰੇ ਜੇ ਕਿਸੇ ਨੂੰ ਪਤਾ ਹੋਵੇ ਜ਼ਰੂਰ ਦੱਸੇ ਵੀ ਕਿੱਦਾਂ ਬੁੱਕ ਵੱਕ ਹੁੰਦੇ ਇੱਥੇ ਘਰ ਜੇ ਰਹਿਣਾ ਹੋਵੇ ਬੰਦੇ ਨੇ ਟੂਰਿਸਟ 2-4 ਦਿਨ ਲਈ, ਘੈਂਟ ਆ ਕੰਮ। ਸੋ ਆਹ ਜੀ ਪੁਲ ਆ, ਹੈ ਨਾ, ਇਹਦੇ ਜੱਡੀ ਪੁਲ ਥੋੜ੍ਹਾ ਜਿਹਾ US 'ਚ ਜਾ ਕੇ ਆਉਂਦਾ, ਉਹ ਵੀ ਦੇਖਿਓ ਤੁਸੀਂ। ਅਤੇ ਸਪੀਡ ਦਾ ਖਿਆਲ ਰੱਖਣਾ ਪੈਂਦਾ, ਇੱਥੇ 50 ਦੀ ਸਪੀਡ, ਅਤੇ ਸਿਆਲਾਂ 'ਚ ਬੜਾ ਤੰਗ ਹੁੰਦਾ ਜਦੋਂ ਸਨੋਅ ਪੈਂਦੀ ਹੈ, ਬਹੁਤ ਖਿਆਲ ਰੱਖਣਾ ਪੈਂਦਾ, ਡਿਸਟੈਂਸ ਮੈਂਟੇਨ ਰੱਖਣਾ ਪੈਂਦਾ, ਅੰਗਰੇਜ਼ੀ ਮੁੱਕ ਗਈ ਸਾਰੀ। ਅਤੇ ਚਲੋ ਜੀ ਹੁਣ ਤੁਹਾਨੂੰ US 'ਚ ਲੈ ਕੇ ਵੜਦੇ ਹਾਂ, ਆ ਜਾਓ ਜੀ। ਲਓ ਜੀ ਆਪਾਂ ਪਹੁੰਚ ਗਏ ਰੈਸਟ ਏਰੀਏ, ਥੋੜ੍ਹੀ ਫੋਕਰੀ ਜੀ ਵੱਜ ਗਈ, 81 ਨੰਬਰ ਹਾਈਵੇ ਅਤੇ 47 ਨੰਬਰ ਐਗਜਿਟ ਆ, ਅਤੇ ਇੱਥੇ ਆਪਾਂ ਖੜ੍ਹਦੇ ਹੁੰਦੇ ਹਾਂ ਅਕਸਰ, ਪਰ ਹੁਣ ਤਾਂ ਰੋਟੀ ਖਾਣੀ ਆ ਆਪਾਂ, ਸਾਬੇ ਵੀ ਹੈਗਾ ਇੱਥੇ। ਅਤੇ ਇੱਥੇ ਤੁਹਾਨੂੰ ਇੱਕ ਚੀਜ਼ ਦਿਖਾਉਂਦਾ ਮੈਂ, ਰੋਟੀ ਖਾ ਕੇ ਬਾਹਲੀ ਘੈਂਟ, ਤੁਸੀਂ ਪਹਿਲੀ ਵਾਰ ਟਰੱਕ ਦੇਖਿਆ ਹੋਣਾ ਉੱਦਾਂ, ਨਹੀਂ ਵੀ ਪਹਿਲਾਂ ਕਈਆਂ ਨੇ ਦੇਖਿਆ ਹੋਣਾ, ਪਰ ਤਾਂ ਉਤਲੇ ਲੈਵਲ ਦੀ ਗੱਲਬਾਤ ਹੀ ਟਰੱਕ ਦੀ, ਦਿਖਾਉਣਾ ਤੁਹਾਨੂੰ ਖੜ੍ਹ ਜਾਓ, ਠੀਕ ਆ ਜੀ, ਰੋਟੀ ਖਾ ਲਾ ਇਹ ਦਿਖਾਉਣਾ। ਉਹ ਦੇਖੋ ਬਾਈ ਜੀ ਆਹ ਟਰੱਕ, ਤਾਂ ਮੈਂ ਕਹਿੰਦਾ ਵੀ ਅੰਦਰ ਇਹਦੇ 3-4 ਬੈੱਡ ਲਾਏ ਹੋਣਗੇ ਬਾਈ ਨੇ, ਬਹੁਤ ਵੱਡਾ ਕੰਮ ਆ ਯਾਰ, ਮੁੜਦਾ ਮਾੜਦਾ ਹੀ ਮਸੀ ਹੋਣਾ ਇਹ, ਮੇਰੇ ਰੈਡ ਦਾ ਖਾਸਾ ਵੱਡਾ, ਇਹ 2 ਬੰਕਾਂ ਜਿੱਡਾ ਬਹੁਤ ਵੱਡਾ ਕੰਮ, ਵਿੱਚ ਬਾਥਰੂਮ ਵੀ ਬਣਿਆ ਹੋਵੇ ਤਾਂ ਫਿਰ ਘੈਂਟ ਆ ਬਾਈ ਯਾਰ। ਲਓ ਜੀ ਆਪਾਂ ਬ੍ਰੇਕ ਪਾਈ ਸੀਗੀ 5 ਮਿੰਟਾਂ ਦੀ, ਬਹੁਤ ਸੋਹਣੇ ਰੈਸਟ ਏਰੀਆ ਬਣੇ ਹੁੰਦੇ ਨੇ, ਬੜੇ ਘੈਂਟ ਘੈਂਟ ਯਾਰ। ਸਫ਼ਰ ਚੱਲੀ ਜਾਂਦਾ ਆਪਣਾ, 4 ਘੰਟੇ ਡਰਾਈਵਿੰਗ ਦੇ ਰਹਿ ਗਏ, ਰੂੜੀ ਲਾਈਫ ਵੀ ਹੈ ਗਮਲਿਆਂ 'ਚ ਪਾਉਣ ਨੂੰ ਇੱਥੇ। ਲਓ ਜੀ ਬਾਈ ਦਾ ਟਰੱਕ ਗੋਰਾ ਹੈਗਾ, ਅਤੇ ਇਹਦਾ ਟਰੱਕ ਟਾਇਰ ਫਲੈਟ ਹੋ ਗਿਆ ਨਾ, ਹੁਣ ਬਾਈ ਕਾਲ ਕਰੀ ਜਾਂਦਾ, ਆਪਾਂ ਮਾੜੀ ਮਦਦ ਕੀਤੀ ਇਹਦੀ, ਗੂਗਲ ਮੈਪ 'ਤੇ ਲੱਭ ਕੇ ਦਿੱਤਾ, ਕਹਿੰਦਾ ਟਾਇਰ ਹੀ ਮਿਲ ਜੇ ਚੇਂਜ ਤਾਂ ਮੈਂ ਆਪ ਹੀ ਕਰ ਲੂੰ, 30 ਸਾਲ ਹੋ ਗਏ ਚਲਾਉਂਦੇ ਨੂੰ। ਲਓ ਵੀ ਤੁਹਾਨੂੰ ਖਿੱਲਾ ਖਵਾਈ ਅੱਜ, ਮੈਂ ਕਿਹਾ ਵਿਹਲੇ ਬੈਠਿਆ ਮੂੰਹ ਮਾਰ ਲਈਏ ਯਾਰ, ਰਾਹ 'ਚ ਨਾ ਟਰੱਕ ਜਿਹੇ 'ਚ ਕਈ ਵਾਰ ਨੀਂਦ ਜੀ ਆਉਣ ਲੱਗ ਜਾਂਦਾ, ਬੱਬਲ ਕੰਮਾਂ ਲਿਆ ਕੇ ਰੱਖੀਆਂ ਤਾਂ ਮੈਂ ਉਹ, ਮੈਂ ਕਿਹਾ ਐਕਸਪੀਰੀਅੰਸ ਬੰਦੇ ਦਾ ਫਰਕ ਹੁੰਦਾ ਨਾ ਯਾਰ, ਇਹਨੂੰ ਟਾਇਰ ਭੜਾਕਾ ਨਹੀਂ ਪਿਆ, ਇਹਦਾ ਪਤਾ ਲੱਗ ਗਿਆ ਇਹਨੂੰ ਵੀ ਟਾਇਰ ਫੁੱਟਣ ਵਾਲਾ, ਇਹਨੇ ਟਰੱਕ ਨਾ ਦੇ ਰੋਕ ਲਿਆ, ਮੇਰਾ ਭੜਾਕਾ ਪਤਾ ਉਹਦੀ ਪਤਾ ਲੱਗਦਾ। ਅਤੇ ਯਾਰ ਵੇਟ ਜਦੋਂ ਐਂ ਹੋਵੇ ਨਾ, ਜਦੋਂ ਇਹੋ ਜਿਹਾ ਵੇਟ ਹੋਵੇ ਬਾਹਲਾ, ਉਦੋਂ ਚੜ੍ਹਾਈ 'ਤੇ ਬਾਹਲਾ ਪੰਗਾ ਪੈਂਦਾ, ਜਦੋਂ ਹਿੱਲਜ਼ ਆਉਂਦੀਆਂ ਨੇ ਨਾ ਬਾਹਲਾ ਪੰਗਾ ਰਹਿੰਦਾ, ਜਮੀ ਲੋਅ ਹੋ ਜਾਂਦਾ, ਆਪਣੇ ਕੋਲ ਵੇਟ ਬਾਹਲਾ ਜ਼ਿਆਦਾ ਆ, ਇੱਧਰ ਤਾਂ ਵੇਟ ਹੋਵੇ ਥੋੜ੍ਹਾ ਜਿਹਾ 1500 pounds ਹੋਵੇ ਤਾਂ ਵੀ ਤੁਰਿਆ ਜਾਵੇ ਗੋਲੀ ਵਾਂਗੂ। ਵੈਸੇ ਤਾਂ ਪੌਪਕੋਰਨ ਵਾਲਾ ਸਿਸਟਮ ਲੱਗਿਆ ਹੋਇਆ, ਪਰ ਦੇਸੀਆਂ ਨੇ ਭਾਈ ਉਹੀ ਪਹਿਲਾਂ ਵਾਲਾ ਮਿੰਟ ਲੱਗਿਆ ਸੀ ਉਹੀ ਘੁੰਮਾ,
ਫਿਰ ਉਸ ਹਿਸਾਬ ਨਾਲ ਸੇਕ ਲੱਗਦਾ ਇਹਨੂੰ ਜੇ ਚਾਹ ਹੋਵੇ ਫਰੋਜ਼ਨ ਡਿਨਰ ਹੋਵੇ ਰੀਹੀਟ ਹੋਵੇ ਤਾਂ ਪਿੱਜ਼ਾ ਪੁੱਠਿਆ ਛੋ ਪੌਪਕਾਰਨ ਯੂ ਨੋ ਸੋ ਗੋਰਾ ਕਹਿੰਦਾ ਮੈਨੂੰ 30 ਸਾਲ ਹੋ ਗਿਆ ਨਾ ਮੈਂ ਆਪ ਹੀ ਚੇਂਜ ਕਰ ਲੂੰ ਮੈਂ ਕਿਹਾ ਬੱਲੇ ਤੇਰੇ ਮੈਂ ਕਿਹਾ ਸਾਡੇ ਵਰਗਾ ਤਾਂ ਪੈਂਚਰ ਵੀ ਨਹੀਂ ਲੱਗਦਾ ਮੇਰੇ ਵਰਗੇ ਤਾਂ ਕੁਛ ਨਹੀਂ ਹੁੰਦਾ ਮੇਰੇ ਵਰਗਾ ਤਾਂ ਕੁਛ ਵੀ ਨਹੀਂ ਹੁੰਦਾ ਸੋ ਟਰੈਕਿੰਗ ਦੇ ਟਰੱਕ ਆਉਣ ਦੇ ਨਾਲ ਨਾਲ ਤੁਹਾਨੂੰ ਠੀਕ ਵੀ ਕਰਨਾ ਆਉਣਾ ਚਾਹੀਦਾ ਕਾਫੀ ਚੀਜ਼ਾਂ ਦਾ ਬੰਦਾ ਹੌਲੀ ਸਿੱਖ ਜਾਂਦਾ ਜਿਉਂ ਜਿਉਂ ਫੁੱਟੀ ਜਾਂਦੀਆਂ ਨੇ ਪਰ ਕੁਛ ਚੀਜ਼ਾਂ ਬੰਦੇ ਨੂੰ ਸਿੱਖਣੀਆਂ ਚਾਹੀਦੀਆਂ ਨੇ ਜ਼ਰੂਰ ਬੰਦਾ ਅੱਧਾ ਮਕੈਨਿਕ ਬਣ ਜਾਂਦਾ ਉੱਦਾਂ ਵੀ ਟਰੱਕ ਚਲਾਉਣਾ ਚਲਾਉਂਦਾ ਕਹਿੰਦੇ ਨੇ ਹੋ ਜਾਂਦਾ ਲਓ ਜੀ ਛਲੀਆਂ ਇੱਦਾਂ ਸੋ ਪੌਪਕੋਰਨ ਭੁੰਨੇ ਜਾ ਰਹੇ ਨੇ ਦੱਸਿਓ ਕਿਵੇਂ ਲੱਗ ਰਿਹਾ ਵਲੌਗ ਘੈਂਟ ਲੱਗ ਰਿਹਾ ਨਜ਼ਾਰਾ ਬੰਨਿਆ ਪਿਆ ਦੱਸਿਆ ਕਹਿੰਦਾ ਬਿੱਲੇ ਥਕਾਵਟ ਨਹੀਂ ਹੋ ਰਹੀ ਕਿਉਂਕਿ ਰੋਜ਼ ਨਹਾਉਣਾ ਮੈਂ ਨਹੀਂ ਥਕਾਵਟ ਹੋ ਜਾਂਦੀ ਯਾਰ ਜੇ ਬੰਦਾ ਬੜਾ ਨਹਾਵੇ ਨਾ ਨਹਾਈਏ ਨਾ ਜਾਂ ਵੀ ਹੋ ਜਾਂਦੀ ਥਕਾਵਟ ਐਤਕੀ ਥਕਾਵਟ ਨਹੀਂ ਹੋਈ ਵੈਸੇ ਮੈਂ ਲਗਭਗ ਚਲਾ ਤਾ 3500 ਕਿਲੋਮੀਟਰ ਟਰੱਕ ਹੁਣ ਤੱਕ ਚੌਥਾ ਦਿਨ ਆਪਾਂ ਨੂੰ ਅਤੇ ਆਪਾਂ 6000 ਕਿਲੋਮੀਟਰ ਚਲਾ ਦੇਣਾ 6 ਦਿਨਾਂ 'ਚ 5.5 ਦਿਨਾਂ 'ਚ ਸ਼ਾਬਾਸ਼ ਸ਼ਾਬਾ ਵੈਰੀ ਨਾਈਸ ਬੜਾ ਪੁਰਾਣਾ ਪਿਆ ਯਾਰ ਇਹ ਮੈਂ ਅੱਜ ਹਾਂ ਕਰ ਲਈਏ ਯੂਜ਼ ਇਹਨੂੰ ਖਰਾਬ ਹੋਈ ਜਾਂਦੀਆਂ ਬਈ ਹੈਲੋ ਗਾਇਸ ਟਕ ਟਕ ਜੀ ਹੋਈ ਨਹੀਂ ਤਾਂ ਚਿਪ ਗਿਆ ਬਿਮਾਰੀ ਕੀ ਪੈ ਗਈ ਪੁਰਾਣਾ ਮਾਲ ਸੀਗਾ ਨਾ ਪੁਰਾਣਾ ਮਾਲ ਗੱਲ ਬਣੀ ਨਹੀਂ ਦੋਸਤੋ ਖਿੱਲਾਂ ਵਾਲੀ ਚਲੋ ਡੰਗ ਲਾ ਲਾਂਗੇ ਕੋਈ ਗੱਲ ਨਹੀਂ ਖਿੱਲਾ ਉਹਦੇ ਅੱਖ ਨੂੰ ਭੁੰਨੀ ਨਹੀਂ ਗਈ ਪ੍ਰੋਪਰ ਚਲੋ ਵੀ ਬਾਬਾ ਲੱਗਿਆ ਪਿਆ ਵਿਚਾਰਾ ਹਜੇ ਵੀ ਗੱਲ ਬਣੀ ਨਹੀਂ ਲਓ ਜੀ ਲੱਕੀ ਬੰਦੇ ਨੂੰ ਪਾਰਕਿੰਗ ਮਿਲ ਗਈ ਹੁਣ ਲੱਗਿਆ ਸੌਣ ਬਾਬੇ ਡਰਾਈਵ ਪੂਰੀ ਹੋ ਗਈ ਆਪਣੀ ਅਤੇ ਸੁਬਾਹ ਮਿਲਦੇ ਹਾਂ ਦੋਸਤੋ ਥੱਕੇ ਵਾਲੇ ਪਏ ਹਾਂ ਲਓ ਵੀ ਦੋਸਤੋ ਆਪਾਂ ਡਿਲੀਵਰੀ ਕਰਕੇ ਪਿਕਅਪ 'ਤੇ ਪਹੁੰਚ ਗਏ ਅਤੇ ਵੀਡੀਓ ਡਿਲੀਵਰੀ ਤਾਂ ਨਹੀਂ ਬਣਾ ਸਕੇ ਕਿਉਂਕਿ ਫੋਨ ਹੋ ਗਿਆ ਸੀ ਫੁੱਲ ਉਹਨੂੰ ਡਿਲੀਟ ਕੀਤੀ ਹੁਣ ਭਰਾਵਾ ਸੋਰੀ ਪਹਾੜੀ ਏਰੀਆ ਇੱਥੇ ਆਪਾਂ ਲੋਕੇਸ਼ਨ ਕੋਈ ਹੋਰ ਸੀਗੀ ਉਹਨਾਂ ਨੇ ਇੱਧਰ ਭੇਜਤਾ ਕਹਿੰਦੇ ਪਹਿਲਾਂ ਟ੍ਰੇਲਰ ਚੈੱਕ ਕਰੋ ਪਹਿਲੀ ਵਾਰੀ ਦੇਖਿਆ ਕੁਛ ਭਾਈ 4-5 ਮੀਲਾਂ ਇੱਧਰ ਆ ਕੇ ਪਹਿਲਾਂ ਟ੍ਰੇਲਰ ਚੈੱਕ ਕਰਾਓ ਖਾਲੀ ਫਿਰ ਦੁਬਾਰੇ ਉੱਥੇ ਜਾਓ ਉੱਥੋਂ ਲੋਡ ਕਰਾਓ ਫਿਰ ਇੱਥੇ ਆਓ ਹੁਣ ਆ ਬਾਈ ਚੈੱਕ ਕਰੂਗਾ ਦੇਖਦੇ ਹਾਂ ਕੀ ਬਣਦਾ ਹੁਣ ਜੀਭ ਲਾ ਕੇ ਨਾ ਕੱਟਦਾ ਟ੍ਰੇਲਰ ਮੈਂ ਤੁਹਾਡੇ ਵਾਸਤੇ ਸਾਲਿਓ ਟ੍ਰੇਲਰ ਆਪਣਾ ਓਕੇ ਆ ਵੈਸੇ ਚੰਗੇ ਰਹਿ ਗਏ ਨਵਾਂ ਟ੍ਰੇਲਰ ਆਲ ਗੁੱਡ ਲਓ ਵੀ ਮਿੱਤਰੋ ਤੇਲ ਪਵਾਈ ਜਾਂਦੇ ਹਾਂ ਆਪਣਾ ਪਿਕਅਪ ਆਪਣੀ ਹੋ ਗਈ ਹੈ ਨਾ ਤੇਲ ਪਵਾ ਕੇ ਹੁਣ ਦੁਬਾਰੇ ਪੇਪਰ ਫੜਨ ਜਾਣਾ ਸਕੇਲ ਵੀ ਕਰਾਉਣੀ ਆ ਸਕੇਲ ਫ੍ਰੀ ਵਾਲੀ ਕਰਾਉਣੀ ਆ ਅੱਜ ਇਹਨਾਂ ਦੀ ਆਪਦੀ ਆ ਕੰਪਨੀ ਦੀ ਤੇਲ ਦੋਨੇ ਪਾਸੇ ਪੈਂਦਾ ਅਮਰੀਕਾ ਜੀ ਅਤੇ ਆ ਦੇ ਕੌਫੀ ਦੇ ਗਲਾਸ ਨਸ਼ੇੜੀ ਹਾਂ ਜੀ ਚਾਹ ਦੇ ਨਸ਼ੇ ਸਾਨੂੰ ਲੱਗੇ ਹੋਏ ਸਾਬੇ ਵੀ ਹੈਗਾ ਇੱਥੇ ਲਓ ਜੀ ਤੇਲ ਬਾਹਲਾ ਨਹੀਂ ਪਵਾਉਂਦੇ ਆਪਾਂ ਕਿਉਂਕਿ ਆਪਣੇ ਕੋਲ ਪੇਪਰ ਰੋਲ ਆ ਪੇਪਰ ਰੋਲ ਦਾ ਪੰਗਾ ਵੀ ਚੱਕਰ ਪੈ ਜਾਂਦਾ ਵੇਟ ਪੂਰਾ ਸੂਰਾ ਆਪਣੇ ਘੱਟ ਪਵਾਉਂਦੇ ਠੀਕ ਆ ਜੀ ਮਹਾਰਾਜ ਜੀ ਸਤਿ ਸ਼੍ਰੀ ਅਕਾਲ ਜੀ ਅੱਜ ਹੁਣ ਤੱਕ ਦੀ ਸਭ ਤੋਂ ਲੰਮੀ ਟ੍ਰਿਪ ਮੇਰੀ 5500 ਕਿਲੋਮੀਟਰ ਅਤੇ ਬਾਰਡਰ 'ਤੇ ਪ੍ਰੋਬਲਮ ਆ ਗਈ ਬਾਰਡਰ ਸਾਰੇ ਬੰਦ ਕਰਤੇ ਮਤਲਬ ਬੰਦ ਨਹੀਂ ਸਲੋਅ ਕਰਤੇ ਤਾਂ ਕਰਕੇ ਬਾਰਡਰਾਂ 'ਤੇ ਬਾਹਲੀ ਵੇਟ ਹੋ ਗਈ ਨਜਾਇਜ਼ ਅਤੇ ਮੈਂ ਉਹ ਤੋਂ ਪਹਿਲਾਂ ਹੀ ਸੌਣ ਲੱਗਿਆ 4 ਘੰਟੇ ਹੁਣ ਨਹਾਉਣ ਲੱਗਿਆ ਮੈਂ ਨਹਾ ਕੇ ਕਰਦਾ ਗੱਲ ਕੀ ਚੱਕਰ ਪੈ ਗਿਆ ਸੋ ਨਹਾਏ ਬਾਈ ਅਤੇ ਹੁਣ ਸੌਣ ਲੱਗੇ ਹਾਂ ਆਈ ਨੋ ਬਹੁਤੇ ਵੀਰੇ ਤੋਂ ਵੱਧ ਵੀ ਟਰੱਕ ਚਲਾਉਂਦੇ ਆ ਪਰ ਮੈਂ ਸਿੰਗਲ ਮੈਂ ਆਪਦੇ ਤੌਰ 'ਤੇ ਪਹਿਲੀ ਵਾਰੀ ਇੰਨਾ ਟਰੱਕ ਚਲਾਇਆ ਲਗਾਤਾਰ ਘਰੋਂ ਬਾਹਰ ਮੈਂ ਜਿੱਦਾਂ 2-3-4 ਦਿਨ ਤੋਂ ਵੱਧ ਰਿਹਾ ਨਹੀਂ ਸੀ 5 ਦਿਨ ਹੋ ਗਿਆ ਅੱਜ ਅਤੇ ਹੁਣ ਆਪਾਂ ਸੌਣ ਲੱਗੇ ਸੁਬਾਹ ਕਰਦੇ ਹਾਂ ਗੱਲ ਵਲੌਗ ਆਲਰੇਡੀ ਵੱਡਾ ਹੋ ਗਿਆ ਹੁਣ ਚਲੋ ਜੀ ਗੁੱਡ ਨਾਈਟ ਸੁਬਾਹ ਮਿਲਦੇ ਹਾਂ ਲੱਭ ਜੂਗਾ ਬਾਰਡਰ ਸੁਬਾਹ ਤੱਕ ਖੁੱਲ੍ਹ ਜਾਣ ਬਾਰਡਰਾਂ 'ਚ ਪਤਾ ਨਹੀਂ ਹੜਤਾਲ ਕਰੀ ਬੈਠਿਆ ਬਾਰਡਰ ਬੂਡਰ ਵਾਲੇ ਯਾਰ ਬਾਰਡਰਾਂ ਦੀ ਹੜਤਾਲ ਹੋ ਜਾਂਦੀ ਸੀ ਚਲੋ ਜੀ ਗੁੱਡ ਨਾਈਟ ਬਹੁਤ ਥੱਕੇ ਪਏ ਹਾਂ ਪੈਸੇ ਬਹੁਤ ਚੰਗੇ ਬਣਨਗੇ ਐਤਕੇ ਆਪਾਂ ਨੂੰ ਟ੍ਰਿਪ ਤੋਂ ਦੱਸਾਂਗੇ ਕੋਈ ਗੱਲ ਗੁੱਡ ਨਾਈਟ ਲਓ ਜੀ ਮਿੱਤਰੋ
ਲੈ ਬਾਈ ਬਾਰਡਰ ਕ੍ਰੋਸ ਕਰ ਲਈ ਸਵੇਰ ਉੱਠ ਕੇ ਆ ਗਏ ਸੀ ਨਾ ਜਾੜ ਚ ਪਹੁੰਚ ਗਏ 11 ਵੱਜ ਗਏ ਇਸ ਵਾਰ ਇਸ ਵੀਕ ਆਪਣਾ ਟਰੱਕ ਚੱਲਿਆ 5540 ਕਿਲੋਮੀਟਰ ਰੋਜ਼ ਆਪਣਾ 11,000 ਕਿਲੋਮੀਟਰ ਤੋਂ ਪਲੱਸ ਚੱਲਿਆ ਕਿੰਨੇ ਪੈਸੇ ਬਣੇ ਇਹ ਵੀਕ ਚ ਸਾਰੇ ਜਿਹੜੇ ਕਿਲੋਮੀਟਰ ਨੂੰ ਮੀਲ ਚ ਕਰ ਲਿਓ 5500 ਪਲੱਸ ਜਿਹੜੇ ਹੋਏ ਨੇ 5500 ਕਿਲੋਮੀਟਰ ਨੂੰ ਮੀਲ ਚ ਕਰ ਲਿਓ ਫਿਰ ਉਹਨੂੰ 60 ਨਾਲ ਕਰ ਦਿਓ ਤੇ ਲਗਭਗ ਵੀ 2000 ਤੋਂ ਪਲੱਸ ਗੇੜਾ ਬਣਿਆ ਹੋਊ ਪਰ ਇਹ ਮੇਰੀ ਲੌਂਗੈਸਟ ਟ੍ਰਿਪ ਸੀ ਇੱਕ ਵੀਕ ਦੀ ਐਜ ਅ ਸਿੰਗਲ ਡਰਾਈਵਰ ਤੇ ਬਹੁਤ ਵਧੀਆ ਰਿਹਾ ਥੱਕਿਆ ਨਹੀਂ ਬਾਹਲਾ ਮੈਂ ਇੰਨਾ ਨਜਾਇਜ਼ ਤੇ ਬਹੁਤ ਵਧੀਆ ਰਿਹਾ ਵੀਕ ਤੇ ਵਧੀਆ ਪੈਸੇ ਬਣੇ ਬਹੁਤ ਸੋਹਣੀਆਂ ਮੀਲਾਂ ਪੈ ਗਈਆਂ ਤੇ ਇੱਦਾਂ ਹੀ ਕੰਮ ਚਕਾਰ ਚੱਲਦਾ ਰਹੇ ਬਾਕੀ ਤੁਹਾਡਾ ਸਾਰਿਆਂ ਦਾ ਪਿਆਰ ਇਸ ਜਿਹੜੇ ਇੱਥੋਂ ਤੱਕ ਵੀਡੀਓ ਦੇਖਣ ਆਏ ਨੇ ਮੈਂ ਇੱਕ ਬਿੱਗ ਸ਼ਾਰਟ ਆਊਟ ਦੇਣਾ ਚਾਹੁੰਦਾ ਇੱਕ ਮੇਰੀ ਭੈਣ ਆ ਕਿਰਤ ਗਿੱਲ ਬਲੌਗ ਤੇ ਉਹ ਵੀਡੀਓ ਪਹਿਲਾਂ ਪਾਉਂਦੀ ਸੀ ਤੇ ਥੋੜ੍ਹੀ ਡੀਮੋਟੀਵੇਟ ਸੀ ਆਪਾਂ ਉਹਨੂੰ ਕਿਹੜਾ ਚੈਨਲ 'ਤੇ ਲੈ ਕੇ ਉਹ ਤੋਂ ਬਾਅਦ ਲੋਕਾਂ ਨੇ ਪਿਆਰ ਦਿੱਤਾ ਨਾ 1000 ਸਬਸਕ੍ਰਾਈਬਰ ਹੋ ਗਿਆ ਮੇਰੇ ਨਾਲ ਨਹੀਂ ਹੋਇਆ ਉਹਦੀ ਮਿਹਨਤ ਸੀਗੀ ਤੇ ਹੁਣ ਉਹ BC ਦੇ ਲਾਇਸੈਂਸ ਕਿੱਦਾਂ ਕਿੱਦਾਂ ਸਟੂਡੈਂਟ KPU ਯੂਨੀਵਰਸਿਟੀ ਬਾਰੇ ਸਾਰੀਆਂ ਵੀਡੀਓ ਪਾ ਰਹੀ ਆ ਤੇ ਸਪੋਰਟ ਕਰਿਓ ਜਾ ਕੇ ਡਿਸਕ੍ਰਿਪਸ਼ਨ ਚੈੱਕ ਕਰਿਓ ਲਿੰਕ ਜਿਹੜੇ ਹੁਣ ਤੱਕ ਅੱਜ ਤੱਕ ਵੀਡੀਓ ਦੇਖਣਾ ਹੈ ਜ਼ਰੂਰ ਭੈਣ ਨੂੰ ਹੌਸਲਾ ਦਿਓ ਤੇ ਉਹਨੂੰ ਕਹੋ ਵੀ ਭੈਣੇ BC ਬਾਰੇ ਸਾਨੂੰ ਇਨਫੋਰਮੇਸ਼ਨ ਦੇ ਬਹੁਤੇ ਲੋਕਾਂ ਨੇ ਅੰਟਾਰੀਓ ਨਹੀਂ ਆਉਣਾ BC ਵੀ ਜਾਣਾ ਹੁੰਦਾ ਨਾ ਇਹ ਟ੍ਰਿਪ ਇੱਥੇ ਐਂਡ ਕਰਦੇ ਹਾਂ ਲਵ ਯੂ ਅਗਲੀ ਵਾਰ ਮਿਲਦੇ ਦੱਸੋ ਕਿਵੇਂ ਦੀ ਲੱਗੀ ਤੇ ਕੋਈ ਗੱਲਬਾਤ ਕਹਿਣੀ ਹੋਈ ਸਨੈਪਚੈਟ ਫੇਸਬੁੱਕ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ ਓਕੇ ਬਾਏ ਜੀ ਲਵ ਯੂ।